गुड मॉर्निंग स्टूडेंट्स, ऑनलाइन क्लास विच तुहाडा स्वागत है। अज आपां जमात पंजवीं दा पाठ नंबर 11 जिसका नाम है चिड़ी रुख बिल्ली ते सप यह पढ़ांगे। यह एक कहानी है। यह कहानी बीबी सुखवंत कौर मान जी द्वारा लिखी गई है। हाँ जी, जिवें कि इस पाठ के नाम तो ही पता लग रहा है कि इस कहानी एक चिड़ी है, रुख है, बिल्ली है ते सप है। हाँ जी, आपां कहानी शुरू करते हाँ। एक तो पहली गल बेटा नोट करनी है, इस जिथे भी किसान आऊगा ना, उन्हें स्पैलिंग ठीक कर लेने ने। किसान लिखना कक्की नूं सियारी सस्सी नूं कन्ना नन्ना, ते जिहड़े जिहड़े शब्द तुहानूं अंडरलाइन करवा के नाल नाल लिखवाए जा रहे ने, तुसीं उहनां नूं अपनी नोटबुक दे उत्ते भी नोट कर सकते हो ते अपनी बुक उत्ते भी लिख सकते हो नाल नाल, ठीक है बेटा। हाँ जी, एक बार की गल है, एक किसान अते उसदे घर वाले जीतो अपने खेतों विच घर बना के रहिंदे सन। उन्हां दे विहड़े विच एक रुख सी, उत्थे एक बिल्ली अते एक चिड़ी भी रहिंदे सन। उह सारे आपस विच मिल के एक टब्बर वांग रहिंदे सन। एक बार की कहिंदा गल है, एक किसान सीगा सी ते उसदी घर वाली सी, उसदा नाम की सीगा जीतो। उह अपने खेतों विच घर बना के रहिंदे सन। उन्हां दे विहड़े विच एक रुख लग्या होया सी, उस रुख उपर एक चिड़ी रहिंदी सीगी ते उस ते बिना उन्हां दे घर विच एक बिल्ली भी रहती सी। वह सारे मिलजुल के एक परिवार, टब्बर का मतलब होंगे परिवार वांग रहिंदे सन। एक दिन किसान की पत्नी जीतो ने कहा, बिल्लीए बिल्लीए भज जा मेरे घरों, तू साडा दुध पी जानी है, साडियां मुर्गियां खा जानी है, तू किसी काम जोगी है भी। डंडा फड़ के वह बिल्ली नूं मारन ही लगी सी कि बिल्ली बोली, म्याऊ म्याऊ तू मैनू ना मार, कदे मैं तेरी मदद करांगी। कहिंदा किसान की पत्नी जीतो एक दिन बिल्ली नूं कहिंदी, तू मेरे घरों चली जा, तू मेरा दुध पी जानी है, मुर्गियां खा जानी है, तू मेरा कोई काम नहीं कर, ठीक है। तो डंडा फड़ के कहिंदा उहनूं मारन ही लगी सी, पर बिल्ली की बोली, म्याऊ म्याऊ करके उह कहिंदी, तू मैनूं मारना, मैं कदे तेरी मदद कर देवांगी। तू चूहे खाणी है, माणो बिल्ली है, मेरे लिए की करेंगी। जीतो ने नक चाड़िया, नक चाड़िया का मतलब होंदा बुरा मनाउणा। जीतो ने गुस्से दे विच आके उसनूं कहिंदी, तू तां चूहे खाणी बिल्ली है, तू मेरी कोई भी मदद नहीं कर सकदी। फिर जीतो चिड़ी कोल गई है ते आखण लगी, उड जा चिड़िए, हर समय चींची लाई रखदी है, मेरे चौल खा जानी है, फुल टुक जानी है, ना किसे काम दी ना किसे कार दी, मैनू उड़ा ना, किसे समय मैं तेरी मदद करांगी। चिड़ी बोली, हूं तू मेरी की मदद करेंगी, चिड़चिड़ कितों दी। जीतो ने मत्थे उत्ते त्योड़ियां पाईयां। उस तो बाद जीतो कित्थे गई, चिड़ी कोल गई जो रुख दे उत्ते रहिंदी सी। उसनूं कहिंदी, तू भी उड़ जा मेरे घर घरों, तू सारे दिन ची ची करती रहनी है, चिड़चिड़ करती रहनी हैगी, सिरे जिहड़े फल ने गे साडे दरख्त उत्ते लगदे ने गे उहनां नूं तू चुंझा मार के टुक जानी है, चौल खा जानी है, तू ते मेरे किसे भी काम दी नहीं है, तू मेरी कोई भी मदद नहीं करदी। तां चिड़ी कहिंदी, तू मैनूं उड़ाना, हो सकदा मैं तेरी किसे टाइम मदद कर देवां। उह कहिंदी, हूं तू मेरी की मदद करेंगी, उसने मत्थे उत्ते त्योड़ियां पा के कहा। ਉਹ ਉਸ ਪਿੱਛੋਂ ਜੀਤੋ ਰੁੱਖ ਵੱਲ ਹੋ ਗਈ। ਰੁੱਖਾ ਰੁੱਖਾ ਤੂੰ ਤਾਂ ਐਵੇਂ ਮੈਨੂੰ ਵਕਤ ਪਾਇਆ ਹੋਇਆ ਏ, ਸਾਰਾ ਦਿਨ ਮੈਂ ਤੇਰੇ ਹੇਠੋਂ ਸੁੱਕੇ ਪੱਤੇ ਹੂੰਝਦੀ ਰਹਿੰਦੀ ਹਾਂ, ਆ ਚਿੜਚਿੜ ਵੀ ਤੇਰੇ ਪੱਤਿਆਂ ਵਿੱਚ ਹੀ ਰਹਿੰਦੀ ਹੈ, ਮੈਨੂੰ ਤੇਰਾ ਕੀ ਸੁੱਖ ਹੈ, ਮੈਂ ਤੈਨੂੰ ਵੱਢ ਦੇਣਾ ਏ। ਉਹਨੇ ਰੁੱਖ ਨੂੰ ਕੁਹਾੜਾ ਵਿਖਾ ਕੇ ਗੱਲ ਮੁਕਾਈ, ਤੂੰ ਮੈਨੂੰ ਵੱਢ ਨਾ, ਕਿਸੇ ਸਮੇਂ ਮੈਂ ਤੇਰੀ ਔਖੇ ਵੇਲੇ ਮਦਦ ਕਰਾਂਗਾ, ਰੁੱਖ ਬੋਲਿਆ। ਤਾਂ ਉਸ ਤੋਂ ਬਾਅਦ ਜਿਹੜੀ ਜੀਤੋ ਸੀਗੀ ਉਹ ਕਿਸ ਕੋਲ ਚਲੀ ਗਈ, ਉਹ ਰੁੱਖ ਕੋਲ ਗਈ। ਰੁੱਖ ਨੂੰ ਕਹਿੰਦੀ, ਤੂੰ ਮੈਂ ਤੈਨੂੰ ਵੱਢ ਦੇਣਾ ਹੈ, ਤੂੰ ਮੈਨੂੰ ਵਕਤ ਪਾਇਆ ਹੋਇਆ, ਤੇਰੇ ਹੇਠੋਂ ਹੇਠੋਂ ਮੈਂ ਸਾਰਾ ਦਿਨ ਜਿਹੜੇ ਸੁੱਕੇ ਪੱਤੇ ਖਿੰਡਦੇ ਰਹਿੰਦੇ ਨੇ ਉਹਨਾਂ ਨੂੰ ਮੈਂ ਹੂੰਝਦੀ ਰਹਿੰਦੀ ਹਾਂ, ਕੂੜਾ ਖਿੰਡਦਾ ਰਹਿੰਦਾ, ਅਤੇ ਉਸ ਤੋਂ ਬਿਨਾਂ ਜਿਹੜੀ ਹੈ ਚਿੜੀ ਹੈਗੀ ਚੀਂਚੀ ਕਰਨ ਵਾਲੀ, ਇਹ ਵੀ ਤੇਰੇ ਪੱਤਿਆਂ ਦੇ ਵਿੱਚ ਹੀ ਆਲਣਾ ਬਣਾ ਕੇ ਰਹਿੰਦੀ ਹੈ, ਮੈਨੂੰ ਤੇਰਾ ਕੋਈ ਸੁੱਖ ਤਾਂ ਹੈ ਨਹੀਂ, ਮੈਂ ਤੈਨੂੰ ਵੱਢ ਹੀ ਦੇਣਾ ਹੈ। ਰੁੱਖ ਕਹਿੰਦਾ, ਤੂੰ ਮੈਨੂੰ ਵੱਢਣਾ, ਮੈਂ ਤੇਰੀ ਕਿਸੇ ਸਮੇਂ ਮਦਦ ਕਰਾਂਗਾ, ਨਾ ਤੂੰ ਤੁਰ ਸਕੇ ਨਾ ਕੁਝ ਹੋਰ ਕਰ ਸਕੇ, ਨਾ ਤੂੰ ਮੇਰੀ ਮਦਦ ਕਰਨੀ ਹੈ। ਜੀਤੋ ਨੇ ਲਾਪਰਵਾਹੀ ਨਾਲ ਕਿਹਾ, ਤੂੰ ਤਾਂ ਕਹਿੰਦੀ ਤੂੰ ਤਾਂ ਤੁਰ ਵੀ ਨਹੀਂ ਸਕਦਾ, ਤੂੰ ਮੇਰੀ ਕੀ ਮਦਦ ਕਰੇਗਾ। ਇੱਕ ਦਿਨ ਬਹੁਤ ਗਰਮੀ ਸੀ, ਸਾਰਾ ਦਿਨ ਕਿਸਾਨ ਆਪਣੀਆਂ ਪੈਲੀਆਂ ਵਿੱਚ ਹਲ ਵਾਹੁੰਦਾ ਰਿਹਾ। ਰਾਤ ਨੂੰ ਘਰ ਆਇਆ ਤਾਂ ਉਹ ਬਹੁਤ ਥੱਕਿਆ ਹੋਇਆ ਸੀ, ਉਹ ਰੋਟੀ ਪਾਣੀ ਖਾ ਕੇ ਉਹ ਰੁੱਖ ਹੇਠ ਪੈ ਗਿਆ। ਇੱਕ ਦਿਨ ਕਹਿੰਦਾ ਫਿਰ ਕੀ ਹੋਇਆ, ਬਹੁਤ ਜ਼ਿਆਦਾ ਗਰਮੀ ਹੋਣ ਦੇ ਕਾਰਨ ਸਾਰਾ ਦਿਨ ਕਿਸਾਨ ਆਪਣੀ ਪੈਲੀਆਂ ਦੇ ਵਿੱਚ, ਪੈਲੀਆਂ ਮਤਲਬ ਹੁੰਦਾ ਬੇਟਾ ਖੇਤ, ਤਾਂ ਉਹ ਖੇਤ ਦੇ ਵਿੱਚ ਸਾਰਾ ਦਿਨ ਹਲ ਵਾਹੁੰਦਾ ਰਿਹਾ, ਅਤੇ ਰਾਤ ਨੂੰ ਜਦੋਂ ਘਰ ਆਇਆ ਤਾਂ ਉਸਨੂੰ ਬਹੁਤ ਜ਼ਿਆਦਾ ਥਕਾਵਟ ਹੋ ਚੁੱਕੀ ਸੀ। ਤਾਂ ਉਸਨੇ ਆਪਣਾ ਰੋਟੀ ਪਾਣੀ ਖਾਧਾ, ਰਾਤ ਦਾ ਖਾਣਾ ਖਾਧਾ, ਅਤੇ ਉਹ ਰੁੱਖ ਹੇਠ ਮੰਜਾ ਡਾ ਕੇ ਉਹ ਸੌਂ ਗਿਆ। ਸਾਰੇ ਦਿਨ ਦੀ ਥੱਕੀ ਟੁੱਟੀ ਉਸਦੀ ਪਤਨੀ ਵੀ ਰੁੱਖ ਹੇਠ ਆਪਣਾ ਮੰਜਾ ਡਾ ਕੇ ਪੈ ਗਈ। ਠੰਡੀ ਠੰਡੀ ਹਵਾ ਵਗ ਰਹੀ ਸੀ, ਦੋਹਾਂ ਨੂੰ ਗੂੜੀ ਨੀਂਦ ਆ ਗਈ। ਉਸਦੀ ਜਿਹੜੀ ਪਤਨੀ ਸੀਗੀ ਜੀਤੋ, ਉਹ ਵੀ ਸਾਰਾ ਦਿਨ ਘਰ ਦਾ ਕੰਮ ਕਰਦੀ ਹੋਈ ਥੱਕ ਗਈ ਸੀ, ਅਤੇ ਉਸਨੇ ਵੀ ਆਪਣਾ ਮੰਜਾ ਡਾਇਆ, ਅਤੇ ਠੰਡੀ ਠੰਡੀ ਹਵਾ ਚੱਲਣ ਦੇ ਕਾਰਨ ਦੋਨਾਂ ਨੂੰ ਹੀ ਇੱਕਦਮ ਕਹਿੰਦਾ ਗੂੜੀ ਨੀਂਦ ਆ ਗਈ। ਠੀਕ ਹੈ, ਉਹ ਦੋਨੇ ਇੱਕਦਮ ਹੀ ਸੌਂ ਗਏ ਗੂੜੀ ਨੀਂਦ ਦੇ ਵਿੱਚ। ਚਿੜੀ ਨੇ ਉੱਥੇ ਇੱਕ ਸੱਪ ਨੂੰ ਰੁੱਖ ਵੱਲ ਆਉਂਦਿਆਂ ਵੇਖਿਆ ਤਾਂ ਉਹ ਚੀਂਚੀ ਕਰਕੇ ਰੌਲਾ ਪਾਉਣ ਲੱਗ ਪਈ। ਬਿੱਲੀ ਨੇ ਵੇਖਿਆ ਸੱਪ ਸੁੱਤੇ ਪਏ ਆਦਮੀ ਅਤੇ ਉਸਦੀ ਪਤਨੀ ਵੱਲ ਜਾ ਰਿਹਾ ਸੀ।
ਬਿੱਲੀ ਨੇ ਇੱਕਦਮ ਆਪਣਾ ਪੰਜਾ ਸੱਪ ਦੀ ਪੂੰਛ ਉੱਤੇ ਜੜ ਦਿੱਤਾ। ਗੁੱਸੇ ਵਿੱਚ ਸੱਪ ਪਿਛਾਂ ਨੂੰ ਪਰਤਿਆ ਤਾਂ ਬਿੱਲੀ ਰੁੱਖ ਦੇ ਓਲੇ ਹੋ ਗਈ। ਸੱਪ ਫੇਰ ਪਰਤਿਆ ਤਾਂ ਸੁੱਤੇ ਪਏ ਆਦਮੀ ਤੇ ਉਹਦੀ ਪਤਨੀ ਵੱਲ ਹੋ ਗਿਆ। ਬਿੱਲੀ ਨੇ ਫਿਰ ਸੱਪ ਦੀ ਪੂੰਛ ਉੱਤੇ ਆਪਣਾ ਪੰਜਾ ਮਾਰਿਆ ਤੇ ਰੁੱਖ ਦੇ ਓਲੇ ਛੁੱਪ ਗਈ। ਸੱਪ ਫਿਰ ਪਰਤਿਆ ਅਤੇ ਗੁੱਸੇ ਵਿੱਚ ਇੱਕ ਜ਼ੋਰਦਾਰ ਫੁੰਕਾਰਾ ਛੱਡਿਆ। ਸੱਪ ਦਾ ਫੁੰਕਾਰਾ ਸੁਣ ਕੇ ਆਦਮੀ ਅਤੇ ਉਹਦੀ ਪਤਨੀ ਜੀਤੋ ਵੀ ਜਾਗ ਪਏ, ਪਰ ਸੱਪ ਇੰਨੇ ਚਿਰ ਨੂੰ ਛੁਪਣ ਛੋਤ ਹੋ ਗਿਆ। ਪਰਤਿਆ ਦਾ ਮਤਲਬ ਹੁੰਦਾ ਬੇਟਾ ਮੁੜਨਾ, ਛੁਪਣ ਛੋਤ ਦਾ ਮਤਲਬ ਹੁੰਦਾ ਅਲੋਪ ਹੋ ਜਾਣਾ। ਠੀਕ ਹੈ, ਤਾਂ ਕਹਿੰਦਾ ਉੱਥੇ ਕੀ ਦੇਖਿਆ, ਉਸੇ ਰਾਤ ਫਿਰ ਜਿਹੜੀ ਚਿੜੀ ਸੀਗੀ ਉਸਨੇ ਕੀ ਵੇਖਿਆ ਕਿ ਇੱਕ ਸੱਪ ਹੈ, ਉਹ ਉਸ ਜਿਹੜਾ ਕਿਸਾਨ ਅਤੇ ਉਸਦੀ ਪਤਨੀ ਸੁੱਤੇ ਪਏ ਹਨ ਉਹਨਾਂ ਵੱਲ ਉਹ ਜਾ ਰਿਹਾ ਹੈ। ਉਸਨੇ ਚੀਂਚੀ ਕਰਕੇ ਰੌਲਾ ਪਾਇਆ। ਜਦ ਉਹਦੀ ਚੀਂਚੀ ਦੀ ਆਵਾਜ਼ ਸੁਣਨ ਕਾਰਨ ਬਿੱਲੀ ਨੇ ਵੀ ਵੇਖਿਆ ਕਿ ਉੱਥੇ ਜਿਹੜਾ ਸੱਪ ਹੈ ਉਹ ਕਿਸੇ ਵੱਲ ਜਾ ਰਿਹਾ ਹੈ, ਕਿਸਾਨ ਅਤੇ ਉਸਦੀ ਪਤਨੀ ਵੱਲ ਜਾ ਰਿਹਾ ਹੈ। ਤਾਂ ਬਿੱਲੀ ਨੇ ਆਪਣਾ ਜਿਹੜਾ ਪੰਜਾ ਸੀਗਾ ਉਹ ਸੱਪ ਦੀ ਪੂੰਛ ਉੱਤੇ ਮਾਰਿਆ। ਜਦੋਂ ਸੱਪ ਦੀ ਪੂੰਛ ਉੱਤੇ ਬਿੱਲੀ ਨੇ ਆਪਣਾ ਪੰਜਾ ਮਾਰਿਆ, ਠੀਕ ਹੈ, ਤਾਂ ਉਸਨੇ ਕੀ ਕਿਹਾ, ਸੱਪ ਨੇ ਇੱਕਦਮ ਮੁੜ ਕੇ ਪਰਤ ਕੇ ਜਦੋਂ ਸੱਪ ਮੁੜਿਆ ਤਾਂ ਉਹਨੇ ਆਪਣਾ ਜ਼ੋਰਦਾਰ ਫੁੰਕਾਰਾ ਛੱਡਿਆ, ਮੂੰਹ ਵਿੱਚੋਂ ਆਵਾਜ਼ ਕੱਢੀ। ਤਾਂ ਉਸਦੀ ਆਵਾਜ਼ ਸੁਣ ਕੇ ਕੀ ਹੋਇਆ, ਜਿਹੜੇ ਜੀਤੋ ਸੀਗੀ ਪਤਨੀ ਉਸਦੀ, ਠੀਕ ਹੈ, ਅਤੇ ਆਦਮੀ ਉਹ ਕਿਸਾਨ, ਉਹ ਦੋਨੇ ਜਾਗ ਪਏ। ਉਹਨਾਂ ਨੂੰ ਜਾਗਦੇ ਹੋਏ ਦੇਖ ਕੇ ਕੀ ਹੋਇਆ, ਸੱਪ ਉੱਥੋਂ ਛੁਪਣ ਛੋਤ ਹੋ ਗਿਆ, ਮਤਲਬ ਉੱਥੋਂ ਅਲੋਪ ਹੋ ਗਿਆ, ਗਾਇਬ ਹੋ ਜਾਣਾ। ਠੀਕ ਹੈ, ਇਹ ਵੇਖ ਕਿਸਾਨ ਦੀ ਪਤਨੀ ਨੇ ਬਿੱਲੀ ਨੂੰ ਕਿਹਾ, ਬਿੱਲੀਏ ਬਿੱਲੀਏ ਮੇਰੀ ਸੋਹਣੀ ਮਾਣੋ ਬਿੱਲੀਏ ਮੈਨੂੰ ਮਾਫ਼ ਕਰ ਦੇ। ਜੀਤੋ ਦੀ ਪਿੱਠ ਪਲੋਸ ਕੇ ਭੱਜੀ ਭੱਜੀ ਆਪਣੇ ਘਰ ਅੰਦਰ ਗਈ ਅਤੇ ਦੁੱਧ ਦਾ ਕਟੋਰਾ ਲਿਆ ਕੇ ਉਹਦੇ ਅੱਗੇ ਰੱਖ ਦਿੱਤਾ। ਫਿਰ ਉਸਨੇ ਕਿਸਾਨ ਦੀ ਪਤਨੀ ਜੀਤੋ ਨੇ ਕੀ ਸੋਚਿਆ ਕਿ ਜਿਹੜੀ ਬਿੱਲੀ ਹੈ ਉਸਨੇ ਤਾਂ ਸਾਡੀ, ਉਹ ਤਾਂ ਸਾਡੀ ਵਫ਼ਾਦਾਰ ਹੈ, ਉਸਨੇ ਸਾਡੀ ਜਾਨ ਬਚਾਈ ਹੈ, ਉਸਨੂੰ ਪਿਆਰ ਕਰਦੀ ਹੋਈ ਉਸਦਾ ਸ਼ੁਕਰਾਨੇ ਵਜੋਂ ਉਸਨੇ ਧੰਨਵਾਦ ਕਰਨ ਦੇ ਲਈ ਕੀ ਕੀਤਾ, ਬਿੱਲੀ ਨੂੰ ਇੱਕ ਕੌਲੀ ਦੇ ਵਿੱਚ ਦੁੱਧ ਪਾ ਕੇ ਦਿੱਤਾ ਪੀਣ ਦੇ ਲਈ। ਹੁਣ ਜੀਤੋ ਰੁੱਖ ਦੀ ਟਾਹਣੀ ਉੱਤੇ ਬੈਠੀ ਚਿੜੀ ਵੱਲ ਗਈ। ਚਿੜੀਏ ਚਿੜੀਏ ਮੈਨੂੰ ਮਾਫ਼ ਕਰ ਦੇ, ਜੀਤੋ ਨੇ ਚਿੜੀ ਨੂੰ ਕਿਹਾ। ਉਹ ਭੱਜੀ ਭੱਜੀ ਆਪਣੇ ਘਰ ਦੇ ਅੰਦਰ ਗਈ ਅਤੇ ਚੌਲਾਂ ਦੀ ਮੁੱਠ ਭਰ ਲਈ। ਉਸਨੇ ਫਿਰ ਚਿੜੀ ਦਾ ਧੰਨਵਾਦ ਕਰਨ ਦੇ ਲਈ ਕੀ ਕੀਤਾ, ਚਿੜੀ ਨੂੰ ਚੌਲਾਂ ਦੀ, ਚਿੜੀ ਨੂੰ ਵੀ ਬਹੁਤ ਜ਼ਿਆਦਾ ਪਿਆਰ ਕੀਤਾ, ਠੀਕ ਹੈ, ਅਤੇ ਉਸਨੂੰ ਖਾਣ ਦੇ ਲਈ ਇੱਕ ਚੌਲਾਂ ਦੀ ਮੁੱਠੀ ਭਰ ਕੇ ਲੈ ਆਈ ਆਪਣੇ ਅੰਦਰੋਂ। ਕੌਣ? ਜੀਤੋ। ਅਤੇ ਉਹ ਚਿੜੀ ਨੂੰ ਖਾਣ ਦੇ ਲਈ ਉਸਨੇ ਦੇ ਦਿੱਤੀ। ਫਿਰ ਉਸਨੇ ਰੁੱਖ ਅੱਗੇ ਤਰਲਾ ਕੀਤਾ। ਰੁੱਖਾ ਰੁੱਖਾ ਮੈਨੂੰ ਮਾਫ਼ ਕਰ ਦੇ, ਇਹ ਜੋ ਚਿੜੀ ਤੇਰੇ ਪੱਤਿਆਂ ਵਿੱਚ ਰਹਿੰਦੀ ਹੈ, ਇਹਨੇ ਹੀ ਬਿੱਲੀ ਨੂੰ ਖਬਰਦਾਰ ਕੀਤਾ ਅਤੇ ਉਹ ਸੱਪ ਦੇ ਮਗਰ ਲੱਗ ਗਈ। ਜੀਤੋ ਨੇ ਪਿਆਰ ਅਤੇ ਸ਼ੁਕਰਾਨੇ ਨਾਲ ਰੁੱਖ ਵੱਲ ਦੇਖਿਆ ਅਤੇ ਪਾਣੀ ਦੀ ਬਾਲਟੀ ਭਰ ਕੇ ਉਸਦੀਆਂ ਜੜ੍ਹਾਂ ਵਿੱਚ ਪਾ ਦਿੱਤੀ। ਹਾਂਜੀ, ਬਿੱਲੀ ਅਤੇ ਚਿੜੀ ਨੂੰ ਖਾਣ ਨੂੰ ਕੁਝ ਦੇਣ ਤੋਂ ਬਾਅਦ ਉਸਨੇ ਫਿਰ ਕੀ ਕੀਤਾ, ਜਿਹੜੀ ਜੀਤੋ ਸੀਗੀ ਉਹ ਕਿਸ ਕੋਲ ਗਈ? ਰੁੱਖ ਕੋਲ ਗਈ ਅਤੇ ਉਸਨੂੰ ਕਹਿੰਦੀ, ਤੂੰ ਵੀ ਮੈਨੂੰ ਮਾਫ਼ ਕਰ ਦੇ, ਮੈਂ ਤੈਨੂੰ ਵੀ ਬਹੁਤ ਵਾਰ ਗਲਤ ਬੋਲੀ ਹਾਂ, ਠੀਕ ਹੈ, ਅਤੇ ਜਿਹੜੀ ਇਹ ਚਿੜੀ ਹੈ ਤੇਰੇ ਪੱਤਿਆਂ ਵਿੱਚ ਰਹਿੰਦੀ ਹੈ, ਇਹਨੇ ਹੀ ਬਿੱਲੀ ਨੂੰ ਖਬਰਦਾਰ ਕੀਤਾ, ਠੀਕ ਹੈ, ਅਤੇ ਬਿੱਲੀ ਨੇ ਆਪਣਾ ਪੰਜਾ ਸੱਪ ਦੀ ਪੂੰਛ ਉੱਤੇ ਜੜਿਆ। ਸੱਪ ਦੀ ਪੂੰਛ ਅਤੇ ਪੰਜਾ, ਬਿੱਲੀ ਦਾ ਪੰਜਾ ਵੱਜਣ ਕਾਰਨ ਜਿਹੜਾ ਸੱਪ ਸੀਗਾ ਉਸਨੇ ਫੁੰਕਾਰਾ ਮਾਰਿਆ ਅਤੇ ਸੱਪ ਦੀ ਆਵਾਜ਼ ਸੁਣਨ ਕਾਰਨ ਹੀ ਸਾਡੀ ਜਾ ਖੁੱਲ੍ਹ ਗਈ ਅਤੇ ਸਾਡੀ ਜਾਨ ਬਚ ਗਈ। ਹਾਂਜੀ, ਉਸਨੇ ਫਿਰ ਰੁੱਖ ਦਾ ਸ਼ੁਕਰਾਨਾ ਕਰਨ ਦੇ ਲਈ, ਸ਼ੁਕਰਾਨਾ ਮਤਲਬ ਧੰਨਵਾਦ ਕਰਨ ਦੇ ਲਈ, ਰੁੱਖ ਨੂੰ ਕੀ ਕੀਤਾ, ਇੱਕ ਪਾਣੀ ਦੀ ਬਾਲਟੀ ਭਰ ਕੇ ਉਹਦੀਆਂ ਜੜ੍ਹਾਂ ਵਿੱਚ ਪਾ ਦਿੱਤੀ। ਜੀਤੋ ਭੈਣ ਮੈਨੂੰ ਮਾਫ਼ ਕਰ ਦੇ, ਮੇਰੇ ਕਰਕੇ ਤੁਹਾਨੂੰ ਬਹੁਤ ਭੱਜ ਦੌੜ ਹੋਈ, ਮੈਂ ਤੁਹਾਨੂੰ ਕੱਟਣ ਲਈ ਨਹੀਂ ਸੀ ਜਾ ਰਿਹਾ, ਉੱਥੇ ਤਾਂ ਇੱਕ ਚੂਹਾ ਸੀ ਜਿਸ ਨੂੰ ਫੜਨ ਲਈ ਮੈਂ ਜਾ ਰਿਹਾ ਸੀ। ਤੁਹਾਨੂੰ ਪਤਾ ਚੂਹਾ ਤਾਂ ਕਿਸਾਨ ਦਾ ਦੁਸ਼ਮਣ ਹੈ, ਉਹ ਰੋਜ਼ ਤੇਰੀ ਭੜੋਲੀ ਵਿੱਚੋਂ ਦਾਣੇ ਖਾਂਦਾ ਹੈ। ਨਾਲੇ ਯਾਦ ਰੱਖੋ, ਸਾਰੇ ਸੱਪ ਜ਼ਹਿਰੀਲੇ ਨਹੀਂ ਹੁੰਦੇ। ਦੂਰ ਕਿਸੇ ਖੁੱਡ ਵਿੱਚ ਸੱਪ ਬੋਲ ਰਿਹਾ ਸੀ। ਸੱਪ ਦੀ ਆਵਾਜ਼ ਸੁਣ ਕੇ ਉਸ ਨਾਲ ਕੀਤੇ ਦੁਰਵਿਹਾਰ ਕਰਕੇ ਬਿੱਲੀ ਅਤੇ ਚਿੜੀ ਨੂੰ ਪਛਤਾਵਾ ਹੋਇਆ। ਹਾਂਜੀ, ਸੱਪ ਉੱਥੋਂ ਚਲਾ ਗਿਆ ਸੀ ਨਾ, ਠੀਕ ਹੈ, ਤਾਂ ਸੱਪ ਕਿਸੇ ਖੁੱਡ ਵਿੱਚ ਚਲਾ ਗਿਆ ਅਤੇ ਉੱਥੇ ਜਾ ਕੇ ਉਹ ਫਿਰ ਸੱਪ ਬੋਲ ਰਿਹਾ ਹੈ ਖੁੱਡ ਵਿੱਚ ਬੈਠਾ, ਅਤੇ ਉਹ ਕਹਿੰਦਾ, ਜੀਤੋ ਭੈਣ ਮੈਨੂੰ ਮਾਫ਼ ਕਰ ਦੇ, ਮੈਨੂੰ ਮੇਰੇ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਮੁਸ਼ਕਿਲ ਹੋਈ ਹੈ, ਭੱਜ ਦੌੜ ਹੋਈ ਹੈ, ਤਕਲੀਫ ਹੋਈ ਹੈ, ਪਰ ਮੈਂ ਫਿਰ ਵੀ ਤੁਹਾਨੂੰ ਕੱਟਣ ਨਹੀਂ ਸੀ, ਕੱਟਣ ਲਈ ਨਹੀਂ ਆਇਆ ਸੀ, ਮੈਂ ਤਾਂ ਕਿਸ ਕਰਕੇ ਆਇਆ ਸੀ, ਮੈਂ ਤਾਂ ਜਿਹੜਾ ਇੱਕ ਤੁਹਾਡੇ ਘਰ ਇੱਕ ਚੂਹਾ ਹੈ, ਉਹ ਤੇਰੀ ਭੜੋਲੀ, ਭੜੋਲੀ ਮਤਲਬ ਰੋਜ਼ ਇੱਕ ਮਿੱਟੀ ਦਾ ਭਾਂਡਾ ਹੁੰਦਾ ਬੇਟਾ, ਬਰਤਨ ਜਿਸ ਵਿੱਚ ਕਣਕ ਅਤੇ ਚਾਵਲ ਰੱਖੇ ਜਾਂਦੇ ਨੇ, ਉਹ ਕਹਿੰਦਾ ਤੁਹਾਡੀ ਭੜੋਲੀ ਵਿੱਚੋਂ ਰੋਜ਼ ਦਾਣੇ ਖਾ ਜਾਂਦਾ ਸੀਗਾ। ਪਰ ਜਿਹੜੇ ਸਾਰੇ ਸੱਪ ਹੁੰਦੇ ਨੇ, ਇਹ ਵੀ ਤੁਹਾਨੂੰ ਆਪਾਂ ਨੂੰ ਗੱਲ ਯਾਦ ਰੱਖਣੀ ਚਾਹੀਦੀ ਹੈ ਵੀ ਜਿਹੜੇ ਸਾਰੇ ਸੱਪ ਹੁੰਦੇ ਨੇ ਉਹ ਜ਼ਹਿਰੀਲੇ ਨਹੀਂ ਹੁੰਦੇ ਹੈਗੇ, ਠੀਕ ਹੈ, ਤਾਂ ਉਹ ਦੂਰ ਕਿਸੇ ਖੁੱਡ ਵਿੱਚ ਬੈਠਾ ਜਿਹੜਾ ਸੱਪ ਸੀਗਾ ਇਹ ਬੋਲ ਰਿਹਾ ਸੀ। ਕਹਿੰਦਾ ਜਿਹੜੇ ਸੱਪ ਚੂਹੇ ਖਾਣੇ ਹੁੰਦੇ ਨੇ ਉਹ ਤਾਂ ਕਿਸਾਨ ਦੇ ਮਿੱਤਰ ਹੁੰਦੇ ਨੇ, ਅਤੇ ਜਿਹੜਾ ਚੂਹਾ ਹੁੰਦਾ ਹੈਗਾ ਉਹ ਕਿਸਾਨ ਦਾ ਦੁਸ਼ਮਣ ਹੁੰਦਾ ਹੈ ਕਿਉਂਕਿ ਉਹਦੀ ਫਸਲ ਨੂੰ ਖਰਾਬ ਕਰ ਦਿੰਦਾ ਹੈ। ਸੱਪ ਦੀ ਇਹ ਗੱਲ ਸੁਣ ਕੇ ਉਸ ਨਾਲ ਕਿਤੇ ਮਾੜੇ ਦੁਰਵਿਹਾਰ ਕਰਕੇ ਬਿੱਲੀ ਅਤੇ ਚਿੜੀ ਨੂੰ ਬਹੁਤ ਪਛਤਾਵਾ ਹੋਇਆ। ਉਹਨਾਂ ਨੂੰ ਪਛਤਾਵਾ ਹੋ ਰਿਹਾ ਸੀਗਾ ਵੀ ਅਸੀਂ ਸੱਪ ਨਾਲ ਚੰਗਾ ਵਰਤਾਓ ਨਹੀਂ ਕੀਤਾ ਹੈ। ਹਾਂਜੀ, ਇਹ ਇੱਕ ਸਿੱਖਿਆ ਦਾ ਇੱਕ ਕਹਾਣੀ ਸੀ ਬੇਟਾ, ਅਤੇ ਆਪਾਂ ਨੂੰ ਇਹਦੇ ਵਿੱਚੋਂ ਕੀ ਸਿੱਖਿਆ ਮਿਲਦੀ ਹੈ, ਇਸ ਕਹਾਣੀ ਵਿੱਚੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਿੰਨੇ ਵੀ ਆਪਣੇ ਇੱਥੇ ਜਾਨਵਰ ਨੇ, ਪੰਛੀ ਨੇ, ਕੁਦਰਤ ਨੇ ਬਣਾਏ ਨੇ, ਉਹ ਆਪਣਾ ਜਿਹੜਾ ਵਾਤਾਵਰਣ ਹੈ ਆਲਾ ਦੁਆਲਾ ਉਹਨੂੰ ਸੰਤੁਲਿਤ ਰੱਖਣ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਆਪਣਾ ਯੋਗਦਾਨ ਪਾਉਂਦੇ ਹਨ। ਠੀਕ ਹੈ, ਕੁਦਰਤ ਨੇ ਇਹਨਾਂ ਨੂੰ ਬਣਾਇਆ ਹੈ ਆਪਣੇ ਲਈ, ਠੀਕ ਹੈ, ਤਾਂ ਕਿਸੇ ਨਾ ਕਿਸੇ ਤਰੀਕੇ ਆਪਣੀ ਮਦਦ ਕਰਦੇ ਹੀ ਰਹਿੰਦੇ ਹਨ। ਹਾਂਜੀ ਬੇਟਾ, ਅੱਜ ਆਪਾਂ ਨੇ ਕਿਹੜਾ ਚੈਪਟਰ ਪੜ੍ਹਿਆ? ਪਾਠ ਨੰਬਰ 11,
चिड़ी रुख बिल्ली अते सप। उम्मीद है बेटा तुहानू सारयां नू ये चैप्टर चंगी तरह समझ आ गया होवेगा। धन्यवाद।